वेलकम बैक टू अवर चैनल जिसका नाम है पंजाबी रियल टीवी। मैं थोड़ा दोस्त अनमीत सिंह। सो गाइस जी अज्ज की वीडियो बहुत कैंट होने वाली है क्योंकि अज्ज की वीडियो आप देखनी है एक चाचा बूटा की। चाचा बूटा होरां दा एक बई शो होंदा सी अज तो काफ़ी टाइम पहला। तो उन्हां दा शो वैसे तो सीरीयस मिजाज दे विच हुंदा सी, लेकिन फिर वो बाद विच वो डबिंग करन वास्ते मतलब हायर किया गया अपने वन एंड ओनली डबिंग मास्टर दा सजाद जानी भाजी। ठीक है, सो उन्हां नूं हायर किया एंड उन्होंने शो की कि डबिंग दोबारा तो शो अपलोड होने शुरू हुए। ठीक है, तो वो जो शो काफ़ी पुराना सीगा तो वो अज आप देखते हैं विच फैसल रामे भाजी भी है। सो देखते हैं कि ये यह सारे रल के की जड़ा बंब कढ़न लगे है। सो विदाउट वेस्टिंग द टाइम लेट स्टार्ट द वीडियो। लेकिन उस तो पहला तुसीं करना अपने चैनल सबसक्राइब, इंस्टाग्राम अपना चैक करना स्क्रीन पर देख रहे हो, फेसबुक अपना चैक करना जरूर जाके जरूर करो, तो इंस्टा पर मैं मैसेज भेज सकते हैं तो रिक्वेस्ट भी कर सकते हैं किसी भी वीडियो के लिए। सो जी वो वीडियो आप पूरी करा। सो वीडियो देते बिना किस देर तो आ जाओ। कुतुबुद्दीन साहब बैठे, आशिक साहब तो होता ही हमारे साथ एक मुश्किल मर्ज की तरह। आज आशिक इंसान को होती है शुगर होती है। चाचा जी पतंगबाजी अगर कोई बंदा यार अलग तब प्रोग्राम शुरू नहीं किया की पतंगबाजी की पतंगबाजी अगर कोई बंदा करता फड़िया जाए उसकी 2 साल सजा है। जे पतंगबाजी की तैयारी का समान फड़िया जाए रंगबाजी कर दे साल तो पतंगबाजी की अगर कोई अपने कोठे पे जा दे जिस तरह तुम कहते हो आशिक हर इतवार को तूने 200 रुपया लाके लड़कों को मोहल्ले के लड़कों छत पे चढ़ाया होता है। चाचा जी छत मेरी तो है ही नहीं, मैं तो जरा मकान वो तो नंगा ही है। नाचना जाने टेढ़ा आलू है, नाचना जाने टेढ़ा आलू आ गई गल बनी। अच्छा भी वाशिंग मशीन के कपड़े सीते होंगे कुतुबुद्दीन वो बेच एक जुगत मार गए होते साहब मेरे साथ मौजूद थे। इन्होंने मुझे कहा कि मैंने कोई भी जो आपको पहले बात नहीं बताना है जिस मैं विक्टिम मुझे अपना मसला नहीं बताना चाहता। सेम टाइम वो चाचा का मेरा मसला जो ऑन एयर ही हो और शादी का खजिल में बड़ा हर्ज भी कोई नहीं है। हमारा तो असल काम विक्टिम का मसला यार जिवें मर्जी है। सजाद जानी भाजी ने डबिंग बहुत सोहनी की है। देखो कि लग रहा ना एकदम कि यही ओल्ड एज जो कोई शख्स बैठे तो इन्होंने मतलब कि जी डबिंग मतलब डबिंग नहीं इन्हों की ही आवाज़ है कि जबरदस्त डबिंग की है। फिलहाल तो कुतुबुद्दीन साहब क्या आपका मसला हुआ, क्या आप चाहते हैं, क्या आप कहां का पापा और क्यों नहीं आप मुझे बताना चाहते? मैंने चाहे पर बताना है ऐसे बताइए करना है वो करना है मेरे वीर नू फड़ लिया पुलिस वाले ने, नजायज ही फड़ लिया। एदी डिस्कस भी हुई सी बेचारे नजायज ही फड़ लिया, मालकां दे घर डकैती हुई ते सारे मुलाजम। अच्छा चल बाकी गल तो बाद दी रही कि फैसल भाजी हमेशा शुरू तो ही सीरीयस रोल करके कॉमेडी करते हैं कि जो देखो यार बड़े इमोशनल तो सेंसिटिव तो सीरीयस ही हो गए कॉमेडी। इन्हों का तरीका वैसे एक तरीका है लेकिन बड़ा घेंट है यार फड़ के लै गए तो उन्होंने मारे है नजायज ही पुलिस वाले ने मारे है। ओ यार केड़े मालकां दे घर डकैती ओ जिथे मेरा वीर काम करता सी ओ कच्छे सी मैं डिसन दा काम करता सी ओनू फड़ लिया ते ओनू बेचारे नू नजायज ही मारे है। 2 दिन ओनू बेचारे नू मारदे रहे हैगे ने। अच्छा असीं बड़ा मसला यानी कि सारिआं नू पुछिआ दस्सिआ कि यार साडा कसूर कोई नहीं हैगा। उन्होंने कहा जिहड़े दूसरे जिहड़े तगड़ी पार्टी सी ना उन्होंने पैसे दित्ते पुलिस वालिआं नू ते ओह साइड ते उन्होंने मुंडिआं नू हाथ नहीं लाया जिहड़े साडे वर्गे माड़े सीगे बसंत भी सिर्फ अमीर लई है, गरीबा के बच्चे चुकी जान दे पौड़ियां ला के है औरत कपड़े धोनिया सो काम कर दियां उन्होंने पौड़ी भी वड्डी रखी है छां करके उत्ते चढ़ जांदे ने कोई गल करन वाली हैगी। थोड़ा जा मुंह इधर नूं बेटा कर ला मकान तेरा इस साइड ते अपना कर ला थोड़ी जी
ਕਹਿੰਦੇ ਜੀ ਸਾਡਾ ਆਪਣਾ 9 ਮਰਲੇ ਦਾ ਮਕਾਨ ਸੀਗਾ। ਅੱਛਾ ਜੀ, ਹੁਣੇ ਸਾਡੇ ਨੂੰ ਗਿਆ ਕੱਢਣੀ ਸੀ ਗਵਰਨਮੈਂਟ ਨੇ, ਕੱਢਣੀ ਸੀ। ਠੀਕ ਹੈ ਜੀ, ਉਹ ਸਾਡਾ ਮਕਾਨ ਢਾ ਦਿੱਤਾ ਸਾਰਾ ਹੀ, ਸਾਰਾ ਨਹੀਂ ਢਾਇਆ ਜੀ, ਅੱਲਾ ਨਾ ਕਰੇ ਸਾਰਾ ਢਾਣ, ਸਾਰਾ ਕਿਉਂ ਢਾਣ। ਸਾਡੇ ਕੋਲ 4 ਮਰਲੇ ਦਾ ਢਾਤਾ ਤੇ ਸਾਡੇ 4 ਮਰਲੇ ਰਹਿ ਗਏ। ਉਹ ਹੁਣ ਸਿਸਟਮ ਇਹ ਹੈਗਾ ਜੀ ਕਿ ਸਾਨੂੰ ਜਿਹੜੀ ਜਗ੍ਹਾ ਨੂੰ ਆਪੋਜਿਟ ਦਿੱਤੀ, ਉਹ ਕਹਿੰਦੇ ਜੀ ਜਿਹਨਾਂ ਨੂੰ ਟੋਟਲ ਲੋਸ ਹੋਇਆ ਨਾ, ਜਿਹਨਾਂ ਦਾ ਟੋਟਲ ਮਕਾਨ ਡਿੱਗਿਆ, ਉਹਨਾਂ ਨੂੰ ਸਿਰਫ ਜਗ੍ਹਾ ਮਿਲਣੀ, ਬਾਕੀਆਂ ਨੂੰ ਨਹੀਂ ਮਿਲਣੀ। ਉਹ ਜਿਹੜਾ ਸਾਡਾ ਪਿੱਛੇ 4.5 ਮਰਲੇ। ਅੱਛਾ, ਇੱਥੇ ਦੇਖੋ, ਉਹ ਜਦੋਂ ਉਹਨਾਂ ਨੇ ਖਾਂਸੀ ਕੀਤੀ ਹੈ ਨਾ, ਉਦੋਂ ਕੈਮਰੇ ਵਾਲੇ ਨੇ ਜਾਂ ਐਡੀਟਿੰਗ ਵਾਲੇ ਨੇ ਸਪੈਸ਼ਲ ਮਤਲਬ ਕਿ ਫੇਸ ਉੱਧਰ ਕੀਤਾ ਕੈਮਰੇ ਦਾ। ਬੱਚਿਆ, ਉਹ ਜਗ੍ਹਾ ਜਿਹੜੇ ਲੋਕਾਂ ਨੂੰ ਦਿੱਤੀ ਹੈ, ਉਹਨਾਂ ਨੂੰ ਉਹ ਜਗ੍ਹਾ ਦਿੱਤੀ ਹੈ ਜਿਹੜੀ ਬਿਲਕੁਲ ਚੁੰਮੀ ਤੋਂ ਵੀ ਪਰੇ, ਜਿੱਥੇ ਜਾਂਦਾ ਹੀ ਕੋਈ ਨਹੀਂ। ਸ਼ਹਿਰੋਂ ਬਾਹਰ, ਸ਼ਹਿਰੋਂ ਬਾਹਰ, ਸ਼ਹਿਰੋਂ ਬਾਹਰ, ਮੈਂ ਕਹਿੰਦਾ ਵਾ ਸ਼ਹਿਰ ਤੇ ਨਾਮੋ ਨਿਸ਼ਾਨ ਨਹੀਂ ਹੈਗਾ ਉੱਥੇ। ਆਹ ਸਾਡੇ ਨਾਲ ਜ਼ਿਆਦਾ, ਅਸੀਂ ਚਾਹੁੰਦੇ ਹਾਂ ਕਿ ਗੌਰਮੈਂਟ ਜਿੱਥੋਂ ਢਾਵੇ ਉੱਥੇ ਹੀ ਸਾਨੂੰ ਜਗ੍ਹਾ ਦੇਵੇ। ਜਿੱਥੇ ਮਕਾਨ ਬੰਦੇ ਨੂੰ ਆਸਾਨੀ ਨਾਲ ਲੱਭ ਜਾਵੇ। ਹੁਣ ਮਸਲੇ ਹੋ ਗਏ ਤੁਹਾਡੇ ਤਿੰਨ, ਮੇਰੇ ਤੇ ਕਿੰਨੇ ਹੀ ਮਸਲੇ ਨੇ, ਮਸਲੇ ਤੇ ਹੱਲ ਹੀ ਨਹੀਂ ਹੋਣ ਦੇ। ਗਰੀਬਾਂ ਦਾ ਵਿਆਹਤੀ ਹੁੰਦੀ ਹੈ, ਕਿਸੇ ਗਰੀਬਾਂ ਚ ਮਸਲਾ ਆਪਣਾ ਬਰਾਦਰ ਨੇ ਲਾ ਨਾ ਬਣ ਗਏ, ਤੁਹਾਨੂੰ ਆਪਣੇ ਆਪ ਨਾਲ ਮੈਂ ਤਾਂ ਗਰੀਬ ਬੰਦਾ ਵਾਂ ਜੀ ਅੱਛਾ ਵੈਸੇ ਮੈਂ ਪਹਿਲੀ ਵਾਰੀ ਤੈਨੂੰ ਵੇਖਿਆ ਅਮੀਰ ਲੋਕ ਟੈਪ ਹੀ ਕਦੋਂ ਅਮੀਰ ਲੋਕ ਆ ਲਾੜੋ ਲਾੜੋ ਦੋਵੇਂ ਜਾਣੇ ਲਾੜੋ ਚੱਲ ਮੈਂ ਵੀ ਦੇਖਾਂ ਰਿਛ ਤੇ ਬਾਂਦਰ ਜੀ ਲੜਾਈ ਕਿੱਦਾਂ ਦੀ ਹੁੰਦੀ ਜਾਂ ਜਿਹੜਾ 4.5 ਮਰ
ਮੈਂ ਕਹਿੰਦਾ ਸਿਰਫ ਵਿਅਕਤੀ ਗਰੀਬਾਂ ਨਹੀਂ ਹੋਣ ਲਈ ਓਏ ਆਸ਼ਕ ਗਰੀਬ ਨਹੀਂ ਖਾਈ ਮੈਂ ਆਪਣੀ ਗੱਲ ਕਰਨੇ ਆ ਮੈਂ ਗਰੀਬਾਂ ਗਰੀਬਾਂ ਨਹੀਂ ਵਿਅਕਤੀ ਆ ਬਾਹਰੋਂ ਯਕੀਨ ਕਰੋ ਇੱਕ ਬੋਤਲ ਮੈਂ ਪੀਤੀ ਹੈ ਮੇਰੇ ਕੋਲ ਪੈਸੇ ਨਹੀਂ ਨਿਕਲੇ ਤੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਚਪੇੜਾ ਮਾਰਨੀਆਂ ਸ਼ੁਰੂ ਕਰਤੀਆਂ ਦੇਖੋ ਅਸੀਂ ਇਸ ਮੁਲਕ 'ਚ ਨਹੀਂ ਰਹਿੰਦੇ ਸਾਡਾ ਇੱਕ ਬੋਤਲ ਦਾ ਹੱਕ ਨਹੀਂ ਹੈਗਾ ਅਸੀਂ ਇੱਕ ਬੋਤਲ ਨਹੀਂ ਪੀ ਸਕਦੇ ਸਿਰਫ ਪੈਸੇ ਨਹੀਂ ਨਿਕਲੇ ਨਾ ਯਾਰ ਮੇਰੇ ਅੱਗੇ ਤੋਂ ਜਜ਼ਬਾਤ ਹੀ ਨਾ ਮੇਰਾ ਦਿਲ ਬਹੁਤ ਜਿਹੜਾ ਬਹੁਤ ਵੱਡਾ ਹੈ ਤੇਰੇ ਤੇ ਲੱਖ ਦੀ ਲਾਂਚ ਤੇਰੇ ਚਾਰ ਮਸਲੇ ਹੋ ਗਏ ਹੁਣ ਪੰਜਵਾਂ ਵੀ ਸੁਣ ਲਓ ਹਾਂ ਪੰਜਵਾਂ ਵੀ ਸੁਣ ਟੈਨਸ਼ਨ ਗਰੀਬਾਂ ਨੂੰ ਹੈ ਅਮੀਰਾਂ ਨੂੰ ਕਿਉਂ ਨਹੀਂ ਟੈਨਸ਼ਨ ਹੈਗੀ ਰਿਚ ਨੂੰ ਪੈਂਡਸ ਹੋਈ ਹੁੰਦੇ ਯਾਰ ਅਸਲ ਤੇ ਜਾਣਦੇ ਆ ਅੱਲਾ ਮਾਫੀ ਦੇਵੇ ਜਿਵੇਂ ਤੁਸੀਂ ਗੱਲ ਕੀਤੀ ਪਹਿਲੇ ਚਲਾਨ ਕਰ ਦਿੱਤਾ ਹਾਂ ਮੇਰੇ ਨਾਲ ਇੱਕ ਬੰਦਾ ਸੀਗਾ ਉਹ ਵੀ ਮੋਟਰਸਾਈਕਲ ਤੇ ਸੀਗਾ ਉਹਨੇ ਪਤਾ ਨਹੀਂ ਕਿਹਦਾ ਫੋਨ ਕਰਾਇਆ ਉਹਨੂੰ ਛੱਡ ਦਿੱਤਾ ਤੇ ਮੇਰਾ ਚਲਾਨ ਕਰ ਦਿੱਤਾ ਕੋਈ ਗੱਲ ਕਰਨ ਵਾਲੀ ਹੈ ਸਾਡੇ ਮੁਲਕ ਦੀ ਤੁਹਾਡੇ ਤੁਹਾਡੀ ਗਲਤੀ ਕੀ ਸੀ ਕਾਪੀ ਨਹੀਂ ਸੀ ਹੈਗੀ ਹੋਰ ਕੀ ਸੀ ਗਲਤੀ ਹੈਲੋ ਜੀ ਅਸਲਾਮ ਅਲੈਕਮ ਜੀ ਵਾਲੈਕਮ ਸਲਾਮ ਬੂਟਾ ਜੀ ਆਪਣਾ ਕਮਰ ਹੰਸ ਰਾਜ ਅਸ਼ਕੀਰੇ ਮੈਦਾ ਆਫ ਆਪਣਾ ਸੁਹੇਲ ਅਬਾਸ ਬੋਲ ਰਿਹਾ ਜੀ ਤੁਸੀਂ ਕਾਹਤੋਂ ਕਾਲ ਕੀਤੀ ਕਾ ਪਾਗਲ ਇੱਕ ਇੱਧਰ ਮੇਰੇ ਕੋਲ ਗਿਆ ਬੂਟਾ ਜੀ ਮਤਖਨਨਸ ਬਿਲ ਖਲੂਸ ਸੇ ਬਾਰੀਉਲ ਮੈਂ ਸੁਹੇਲ ਬੋਲ ਰਿਹਾ ਉਹ ਯਾਰ ਇਹਦੇ ਨਾਲ ਗੱਲ ਕਰ ਇਹਨੂੰ ਨਾ ਦੱਸ ਤੂੰ ਪੂਰਾ ਬੂਟਾ ਜੀ ਗੱਲ ਸੁਣੋ ਮੁਸੰਮੀ ਸਕਨਾ ਤੁਸੀਂ ਨਹੀਂ ਇੰਨੇ ਜੋਗਾ ਸਹਿ ਸਕਨਾ ਗੱਲ ਇਹ ਹੈ ਜੀ ਕਿ ਦੇਖੋ ਹਰ ਬੰਦੇ ਦੇ ਦਾਦੇ ਦਾ ਪੜਦਾਦੇ ਦਾ ਇੱਕ ਨਾਮ ਹੁੰਦਾ ਨਾ ਹਾਂਜੀ ਤੇ ਮੈਂ ਜੀ ਸਕਨਾ ਮੁਸੰਮੀ ਅਲ ਖਸੂਸਲ ਬਾਸੀਆ ਆਫ ਆਪਣਾ ਸ਼ਾਹਦ ਆਪਣਾ ਸੁਹੇਲ ਅਬਾਸ ਵਾਲਦ ਉਰਫ ਜਿਹੜੇ ਨੇ ਸ਼ਕੂਰੁਲ ਜ਼ੁਹਾਰ ਮੈਂ ਇੱਕ ਕੱਲਾ ਨਾ ਕੀ ਹੈ ਅਕਰਮ ਜੀ ਅਕਰਮ ਸਾਹਿਬ ਕਾਲ ਬੰਦ ਕਰ ਜੋ ਮੈਂ ਦੇਖੋ ਮਸਲਾ ਸੁਣ ਲਵਾਂ ਹੁਣ ਤੁਹਾਡੀ ਆਵਾਜ਼ ਨਾ ਆਵੇ ਮੈਨੂੰ ਚੁੱਪ ਕਰ ਜਾ ਪੈਣਾ ਤੁਸੀਂ ਜਦੋਂ ਟ੍ਰੇਨ ਤੇ ਜਾਂਦੇ ਹੋ ਇੱਧਰ ਵੀ ਜਗ੍ਹਾ ਖਾਲੀ ਇੱਧਰ ਵੀ ਜਾ ਕੇ ਖਾਲੀ ਲਓ ਤੇ ਲੋਕ ਉਹਨੂੰ ਆਬਾਦ ਕਰਦੇ ਨੇ ਕਬਜ਼ਾ ਕਰ ਲਵੇ ਬੱਚੇ ਵੀ ਜੰਮ ਲਵੇ ਜ਼ਿੰਦਗੀ ਵੀ ਗੁਜ਼ਾਰ ਲਵੇ ਬੁੱਢਾ ਹੋ ਜਾਵੇ ਮੈਂ ਆਵਾਂ ਤੇ ਤੂੰ ਕਹੇ ਮੇਰਾ ਜੀ ਮੈਨੂੰ 50 ਸਾਲ ਹੋ ਗਏ ਇੱਥੇ ਆਸ਼ਕ ਜ਼ਿੰਦਗੀ 4 ਦਿਨਾਂ ਦੀ ਸੋਹਣੀ ਸੀ ਇਸ ਬੱਚੇ ਨੇ 4 ਸਕਿੰਟਾਂ 'ਚ ਗੁਜ਼ਾਰ ਦੀ ਰਜਿਸਟਰੀ ਹੈ ਤੁਹਾਡੇ ਕੋਲ ਉਹਦੀ ਜਿਹੜਾ ਗਵਰਨਮੈਂਟ ਨੇ ਢਾਇਆ ਮੁਫਤ ਖਾਣ ਵਾਲਾ ਨੂੰ ਮੈਂ ਗੱਲ ਕਰਨ ਦਾ ਮਕਸਦ ਜਦੋਂ ਬੰਦਾ ਬਦਮਾਸ਼ ਜਾਂਦਾ ਜਿਹੜੀ ਮਰਜ਼ੀ ਰੇਹੜੀ ਤੋਂ ਅੰਬ ਚੁੱਕ ਲਵੇ ਉਹ ਲੱਖ ਲੜ ਤੇਰੀ ਬਦਮਾਸ਼ੀ ਤੇ ਬਦਮਾਸ਼ ਤੂੰ ਐਸ ਵਾ ਤਾਂ ਬੜਾ ਕਿ ਛੋਟੀਆਂ ਕਿ ਤੂੰ ਮੂੰਫੜੀ ਚੁੱਕ ਕੇ ਖਾ ਲੈ ਤੂੰ ਇੱਕ ਮਰੂਦ ਚੁੱਕ ਕੇ ਖਾ ਲੈ ਤੂੰ ਇੱਕ ਕਿੰਨੂ ਚੁੱਕ ਕੇ ਖਾ ਲੈ ਖਾਣ ਪੀਣ ਵਾਸਤੇ ਜੀਂਦੇ
ਹੋਰ ਗੱਲ ਨਹੀਂ ਜੀਣਾ ਉਹ ਮਾੜਾ ਕੋ ਡਾਕਾ ਮਾਰ ਯਾਰ ਇਹਦੇ ਨਾ ਫੈਸਲ ਭਾਜੀ ਦੀ ਇੱਕ ਕਾਬਲੀਅਤ ਹੈ ਕਿ ਇਹ ਨਾ ਬੜੇ ਸੀਰੀਅਸ ਹੋ ਗਏ ਕਰੈਕਟਰ ਦੇ ਵਿੱਚ ਇੱਦਾਂ ਵੜ ਜਾਂਦੇ ਹੁਣ ਮੈਨੂੰ ਨਹੀਂ ਪਤਾ ਯਾਰ ਇਹ ਸ਼ੋਅ ਦੇ ਆ ਥੀਮ ਕੀ ਸੀਗਾ ਕਿਉਂਕਿ ਇਹਦਾ ਡਬਿੰਗ ਕੀਤੀ ਹੈ ਪਰ ਫੈਸਲ ਭਾਜੀ ਦੀ ਜਿਹੜੀ ਆਵਾਜ਼ ਆ ਉਹ ਰੀਅਲ ਹੈ ਅਤੇ ਪਰ ਮੇਰੇ ਖਿਆਲ ਇਹ ਵੀ ਸ਼ਾਇਦ ਥੋੜ੍ਹਾ ਕਾਮੇਡੀ ਅਤੇ ਟਾਕ ਸ਼ੋਅ ਟਾਈਪ ਜਿਹੜਾ ਸ਼ੋਅ ਹੀ ਹੈ ਪਰ ਡਬਿੰਗ ਇਹਦੀ ਜ਼ਬਰਦਸਤ ਹੈ ਕੋਈ ਪੁਲਿਸ ਮੁਕਾਬਲਾ ਕਰ ਚਾਚਾ ਜੀ ਕਾਲ ਆਈ ਜੀ ਅਸਲਾਮ ਅਲੈਕਮ ਜੀ ਭੁੱਖ ਨੱਚਦੀ ਆ ਘਰ ਚ ਖਾਣ ਨੂੰ ਕੋਈ ਨੀ ਕੋਈ ਮਤਲਬ ਬੱਚੇ ਰੋ ਰਹੇ ਨੇ ਕੋਈ ਪੈਸਾ ਵੀ ਕੋਲ ਕੋਈ ਨੀ ਉਹ ਜਦੋਂ ਬਦਮਾਸ਼ ਬਣੇਗਾ ਤੇ ਉਹਦੀ ਇਹੀ ਸੋਚ ਹੋਏਗੀ ਨਾ ਮੈਂ ਉੱਥੋਂ ਅੰਬ ਚੁੱਕ ਲਵਾਂ ਉੱਥੋਂ ਮੂੰਗਲੀ ਚੁੱਕ ਲਵਾਂ ਕਿਉਂਕਿ ਉਹਦਾ ਤੇ ਚੁੱਕਣ ਨੀ ਦਿੰਦਾ ਵਿਚਾਰੇ ਨੂੰ ਕੋਈ ਜਿਹਨੇ ਵਿਚਾਰੇ ਨੇ 8 ਸਾਲ ਹੋ ਗਏ ਅੰਬ ਨਹੀਂ ਤੇ ਖਾਧਾ ਛੋਟਾ ਗੋਸ਼ਤ ਨਹੀਂ ਖਾਧਾ ਉਹਨੇ ਬਦਮਾਸ਼ ਬਣਨ ਤੋਂ ਬਾਅਦ ਸਿੱਧਾ ਕਸਾਈ ਦੀ ਦੁਕਾਨ ਤੇ ਜਾਣਾ ਤੇ ਪਿਸਤੌਲ ਵਹਾ ਕੇ ਪਾਈਆ ਗੋਸ਼ਤ ਦੀ ਡਕੈਤੀ ਕਰ ਲੈਣੀ ਉਹਨੇ ਆ ਦੇਖੋ ਨਾ ਤੁਸੀਂ ਉਹਦੀ ਅਪਰੋਚ ਦੇਖੋ ਉਹਦੇ ਜ਼ੇਨ ਦੀ ਡਾਕੂ ਬਣਨ ਤੋਂ ਬਾਅਦ ਵੀ ਨਾ ਮਤਲਬ 5-10 ਸਾਲੀਆਂ ਚੀਜ਼ਾਂ ਇਹਨਾਂ ਦੇ ਜ਼ੇਨ 'ਚ ਉਹ ਦੇਖੋ ਨਾ ਮਹੱਲੇ ਦੇ ਵਿੱਚ ਇਹੋ ਜਿਹੇ ਬੰਦਿਆਂ ਦੇ ਘਰ ਅੱਛਾ ਆਹ ਆਵਾਜ਼ ਮੈਨੂੰ ਸ਼ਕੀਲ ਰਾਜਾ ਭਾਈ ਦੀ ਲੱਗ ਰਹੀ ਹੈ ਕਹਿੰਦਾ ਜਿਹੜੇ ਕਿਸੇ ਦੀ ਤੇ ਅੱਲਾ ਮਾਫੀ ਦੇਵੇ ਕਸਮ ਵੀ ਝੂਠੀ ਖਾ ਲੈਂਦੇ ਨੇ ਵੀ ਸਾਡੇ ਘਰ ਆਈ ਨਹੀਂ ਤੇ ਪਿੱਛੇ ਗੇਂਦ ਲਗਾਈ ਵੀ ਹੁੰਦੀ ਹੈ ਕਿ ਮੈਂ ਆਪਣੇ ਮੁੰਡੇ ਨੇਗਾ ਵਿਚਾਰੇ ਨੇ ਖੇਲੇ ਗਰੀਬਾਂ ਦੇ ਬਹੁਤ ਮਸਲੇ ਹੁੰਦੇ ਨੇ ਬੂਟਾ ਜੀ ਇਹੋ ਜਿਹੇ ਬੰਦੇ ਨਾ ਕਿਸੇ ਸੇਬਾਂ ਲਈ ਰੇਹੜੀ ਦੇ ਕੋਲ ਖਲੋ ਕੇ ਨਾ ਦੂਰੋਂ ਖਲੋ ਕੇ ਉਹਨੂੰ ਗਾਲਾਂ ਕੱਢਦੇ ਰਹਿੰਦੇ ਸੇਬਾਂ ਲੈਣ ਨੂੰ ਗਾਲਾਂ ਕੱਢੀ ਜਾਣ ਕੇ ਉਹ ਅੱਖ ਕੇ ਵਿਚਾਰਾ ਵੱਟਾ ਮਾਰਦਾ ਨਾ ਅੱਧੇ ਕਿਲੋ ਵਾਲਾ ਤੇ ਚੁੱਪ ਕਰਕੇ ਵੱਟਾ ਚੁੱਕ ਕੇ ਨਾ ਉਹਦੇ ਕੋਲ ਜਾ ਕੇ ਕਹਿੰਦੇ ਭਾਈਆ ਵੱਟਾ ਰੱਖ ਲਾ ਮੈਂ ਦੁਬਾਰਾ ਉੱਥੇ ਜਾ ਕੇ ਤੈਨੂੰ ਗਾਲਾਂ ਕੱਢਦਾ ਤੇ ਐਰ ਕੀ ਸੇਬ ਮਾਰਦੀ ਵੇਲਾ ਮੇਰਾ ਵੀਰ ਨੇ ਤੇ ਇਹਨੇ ਡਾਕੂ ਬਣ ਕੇ ਵੀ ਉਸੇ ਸੇਬਾਂ ਵਾਲੇ ਕੋਲ ਜਾ ਕੇ ਕਹਿਣਾ ਮੈਂ ਡਕੈਤੀ ਕਰਨ ਆਇਆ ਹੁਣ ਤੇ ਇੱਕ ਸੇਬ ਦੇ ਦੇ ਮੈਨੂੰ ਬਿਲਕੁਲ ਠੀਕ ਕਿਹਾ ਜੀ ਇਹਨਾਂ ਨੇ ਆਹੀ ਮਤਲਬ ਲਓ ਕਰ ਲਓ ਗੱਲ ਇਹ ਤੁਸੀਂ ਨਾ ਕੋਈ ਥਰਡ ਕਲਾਸ ਜਿਹਾ ਗਰੀਬ ਲੈਣ ਦਾ ਗਰੀਬਾਂ ਦੇ ਵਿੱਚੋਂ ਵੀ ਜਿਹੜੇ ਚੁਣ ਕੇ ਗਰੀਬ ਕੱਢੇ ਹੁੰਦੇ ਨੇ ਨਾ ਇਹਨੂੰ ਥਰਡ ਕਲਾਸ ਨਾ ਕਵੋ ਉਹ ਜਨਾਬ ਬੂਟਾ ਜੀ ਏਦਾਂ ਹੀ ਹਿਸਾਬ ਇਹ ਜਾਣ ਕੇ ਗਰੀਬ ਹੁੰਦੇ ਨੇ ਇਹਨਾਂ ਨੇ ਕਰਨਾ ਕਰੂਣਾ ਕੁਛ ਨੀ ਏਦਾਂ ਹੀ ਇਲਜ਼ਾਮ ਲਾਈ ਜਾਣੇ ਇਹੋ ਜਿਹੇ ਬੰਦੇ ਵੇਖੋ ਸਹੀ ਫੁੱਲੀਆਂ ਖਾ ਖਾ ਕੇ ਸ਼ੂਗਰ ਕਰਾ ਲੈਂਦੇ ਆਪਣੇ ਆਪ ਨੂੰ ਯਾਰ ਗੱਲ ਸੁਣੋ ਇਹ ਫੁੱਲੀਆਂ ਖਾ ਕੇ ਸ਼ੂਗਰ ਸਾਦਾ ਜਿਹਾ ਆਜਸ ਜਿਹਾ ਬਦਮਾਸ਼ ਬਣਨਾ ਚਾਹੁੰਦਾ ਹੈ ਇਹ ਨਹੀਂ ਚਾਹੁੰਦਾ ਮੈਂ ਬਦਮਾਸ਼ ਬਣ ਕੇ ਕੋਈ ਆਪਣਾ ਲਗਜ਼ਰੀ ਲਾਈਫ ਗੁਜ਼ਾਰਾਂ ਇਹ ਚਾਹੁੰਦਾ ਹੈ ਕਿ ਵੀ ਮੇਰੀ ਉਹ ਇਤਿਹਾਸਕ ਸਾਹਿਬ ਮੈਂ ਕਹਿ ਰਿਹਾ ਕਿ ਇਹਦੀ ਵਜ੍ਹਾ ਤੁਸੀਂ ਅਸਲ ਲੱਭੋ ਨਾ ਤੁਹਾਨੂੰ ਫਿਰ ਸਮਝ ਆਏਗੀ ਇਸ ਬੰਦੇ ਦੀ ਓਏ ਜੇ ਤੈਨੂੰ ਛੋਟੇ ਸਿੜੀ ਪਾਵਿਆਂ ਦਾ ਸਾਲਣ ਲੱਭ ਜਾਵੇ ਹਾਂ ਇਹ ਗੱਲ ਕਰੋ ਹਾਂ ਨਾ ਤਿੰਨ ਨਾਲ ਲੱਭ ਜਾਣ ਰੋਗ ਨਹੀਂ ਬੜੇ ਵਧੀਆ ਜਾ ਬਿਲਕੁਲ ਠੀਕ ਹੈ ਦੁਪਹਿਰ ਨੂੰ ਤੈਨੂੰ ਲੱਸੀ ਦਾ ਗਲਾਸ ਵੀ ਨਾਲ ਲੱਸੀ ਦਾ ਗਲਾਸ ਵੀ ਆਹਾਂ ਅੱਧਾ ਕਿ ਕਿਲੋ ਦਹੀਂ ਨਾਲ ਹੋ ਜੇ ਤੇ ਝਾੜੂ ਮਾਰ ਦੇ ਮਾਰ ਦਿਓਗੇ ਮੇਰੀ ਗੱਲ ਸੁਣ ਇੱਕ ਮਿੰਟ ਤੈਨੂੰ ਨਾਸ਼ਤਾ ਕਰਾ ਦੇ ਇੱਕ ਬੰਦਾ ਰੱਜ ਕੇ ਨਾਸ਼ਤਾ ਕਰਾ ਕੇ ਬਾਅਦ ਚ ਤੈਨੂੰ ਕਵੇਗਾ ਯਾਰ ਭਰਾ ਬੰਦੀ ਨਾ ਤੇਰਾ ਚੱਲਾ ਪਿਆਲੇ ਸਾਰੇ ਧੋ ਦੇ ਚ ਕੋਈ ਅਰਜ ਨਹੀਂ ਬਦਮਾਸ਼ ਤੂੰ ਧੋ ਦੀ ਭਾਜੀ ਚੋਰੀ ਮਿਹਣਾ ਯਾਰੀ ਮਿਹਣਾ ਮਿਹਨਤ ਕੀ ਹਾਂ ਬਿਲਕੁਲ ਮਿਹਨਤ ਆਏ ਅੱਛਾ ਤੇ ਫਿਰ ਧੋ ਦਿਓਗੇ ਉਹ ਭਾਜੀ ਉਹਨਾਂ ਨੂੰ ਠੰਡਾ ਲੱਗਾ ਹੋਣਾ ਗਰਮ ਪਾਣੀ ਤੋਂ ਇਲਾਵਾ ਨਹੀਂ ਜੇ ਤੂੰ ਬਣੇ ਉਹ ਯਾਰ ਉਹ ਬੜਾ ਐਕਸਪੀਰੀਅੰਸ ਹੈ ਤੈਨੂੰ ਗਰਮ ਪਾਣੀ ਵੀ ਦੇਣਗੇ ਤੂੰ ਸਿਰਫ ਧੋਣੇ ਨੇ ਬਸ ਮਤਲਬ ਕਿ ਬਦਮਾਸ਼ ਨੂੰ ਕੋਈ ਹਰਜ ਤਾਂ ਨਹੀਂ ਨਾ ਬਦਮਾਸ਼ ਧੋ ਦੇਵੇ ਕੋਈ ਅਸਰ ਰੌਲਾ ਨਹੀਂ ਤੈਨੂੰ ਬਦਮਾਸ਼ ਨੂੰ ਹਰਜ ਤੇ ਹੋਣਾ ਜਾ ਕੇ ਹੀ ਅੰਜ ਤੇ ਫਿਰ ਕਮਲ ਕਮ ਦੇਖੋ ਗਰੀਬ ਦੀ ਕੋਈ ਜ਼ਿੰਦਗੀ ਨਹੀਂ ਹੈ ਬਦਮਾਸ਼ ਬਣਨ ਵਾਸਤੇ ਪਹਿਲੇ ਤੋਂ 40-45 ਹਜ਼ਾਰ ਦੀ ਬੰਦੂਕ ਆਣੀ ਨਾ ਉਹ ਮੈਂ ਕਿੱਥੋਂ ਲੈ ਅੱਛਾ ਚੱਲ ਮੇਰੀ ਗੱਲ ਸੁਣੋ ਪਹਿਲੇ ਇਹਦਾ ਦੇਖੋ ਵੀ ਬਦਮਾਸ਼ ਬਣਨ ਵਾਸਤੇ ਵੀ ਇਨਵੈਸਟਮੈਂਟ ਤਾਂ ਜ਼ਰੂਰੀ ਹੈ ਨਾ ਇਨਵੈਸਟਮੈਂਟ ਕਰਨੀ ਹੈ ਤੇ ਉਹ ਪੈਸੇ ਆਉਣੇ ਕਿੱਥੋਂ ਆ ਅਸੋ ਕੁਤਬੁੱਦੀਨ ਸਾਹਿਬ ਹਾਂਜੀ ਕੁਤਬੁੱਦੀਨ ਤੁਸੀਂ ਬਦਮਾਸ਼ ਬਣਨਾ ਉਹ ਜਿਹੜਾ ਭਰਾ ਨੂੰ ਉਹਨਾਂ ਨੇ ਮਾਰਿਆ ਉਹ ਮਸਲਾ ਹੈ ਉਹੀ ਮਸਲਾ ਹੈ ਜਾਂ ਉਹ ਜਿਹਦੇ ਕੋਲ ਤੁਸੀਂ ਬੋਤਲ ਪੀਤੀ ਉਹਨੇ ਪੈਸੇ ਮੰਗ ਲਿਆ ਉਹਨੇ ਮੇਰੇ ਫੇਰ ਮਾਰੀ ਉਹਦੇ ਪਿਓ ਦਾ ਮੈਨੂੰ ਸਿਰਫ ਇਹਨਾਂ ਨਹੀਂ ਯਾਰ ਤੇ ਤੁਸੀਂ ਉਹਦੇ ਪੈਸੇ ਦਿਓ ਯਾਰ ਪੈਸਿਆਂ ਤੋਂ ਬਗੈਰ ਬੋਤਲ ਪੀਣ ਨੂੰ ਦਿਲ ਕਰੇ ਤਾਂ ਬੰਦਾ ਹੁਣ ਬੋਤਲ ਵੀ ਨਾ ਪੀਵੇ ਨਾ ਜੀ ਲੌਜੀਕ ਵਧੀਆ ਪੈਸੇ ਤੋਂ ਬਿਨਾ ਮੇਰਾ ਜੀ ਕਰਦਾ ਮੈਂ ਵਧੀਆ ਜੇ 5-star ਰੈਸਟੋਰੈਂਟ ਵਿੱਚ ਜਾ ਕੇ ਰੋਟੀ ਪਾਣੀ ਖਾਵਾਂ ਤੇ ਇੱਕ 5-star ਹੋਟਲ ਦੇ ਕਮਰੇ 'ਚ ਰਵਾਂ ਤੇ ਸਵੇਰੇ ਉੱਠ ਕੇ ਮੈਂ ਕਹਾਂ ਕਿ ਯਾਰ ਹੁਣ ਮੇਰਾ ਇੰਨਾ ਹੱਕ ਵੀ ਨਹੀਂ ਕਰਦਾ ਜਾਂ ਆਪਾਂ ਵਕਤ ਵਕਤ ਛੋਟੇ ਜਿਹੇ ਬ੍ਰੇਕਾਂ ਮਿਲਦੇ ਹਾਂ ਇੱਕ ਸ਼ੋਰਟ ਬ੍ਰੇਕ ਆਪਾਂ ਓਕੇ ਗਾਈਸ ਸੋ ਇਹ ਸੀ ਅੱਜ ਦੀ ਇੱਕ ਵੀਡੀਓ ਯਾਰ ਜਿਹਦੇ ਵਿੱਚ ਆਪਾਂ ਦੇਖਿਆ ਕਿ ਬੂਟਾ ਚਾਚਾ ਬੂਟਾ ਭਾਜੀ ਨੇ ਚਾਚਾ ਬੂਟਾ ਭਾਜੀ ਵਾਹ ਮਤਲਬ ਇਹਨਾਂ ਨੇ 4 ਚੈਨਲ ਆਏ ਆ ਓਰੀਜਨਲ ਜਿਹੜੇ ਐਪੀਸੋਡਸ ਨੇ ਬਹੁਤ ਪੁਰਾਣੇ ਆ ਉਹ ਤਾਂ ਮੈਨੂੰ ਲੱਗਦਾ ਸ਼ਾਇਦ ਮਿਲਣੇ ਨਹੀਂ ਕਿਤੋਂ ਪਰ ਹਾਂ ਕਿ ਜਿਹੜੀ ਸਜਾਦ ਜਾਨੀ ਭਾਜੀ ਹੋਰਾਂ ਨੇ ਡਬਿੰਗ ਕੀਤੀ ਹੈ ਨਾ ਉਹ ਬਹੁਤ ਜ਼ਬਰਦਸਤ ਕੀਤੀ ਹੈ ਬਈ ਜਿਹੜਾ ਇਹਨਾਂ ਨੇ ਮਤਲਬ ਕਿ ਇੰਨਾ ਕਮਾਲ ਦਾ ਕੰਮ ਕੀਤਾ ਮੈਨੂੰ ਲੱਗਦਾ ਕਿ ਇਹ ਡਬਿੰਗ ਕਰਨ ਦੇ ਟਾਈਮ ਤਾਂ ਪਹਿਲੀ ਗੱਲ ਬਹੁਤ ਲੱਗਦਾ ਉਸ ਤੋਂ ਬਾਅਦ ਜਿਹੜੀ ਐਨਰਜੀ ਜਿਹੜੀ ਇੱਕ ਲਿਪ ਸਿੰਕ ਕਰਦੇ ਆ ਮਤਲਬ ਕਿ ਜਦੋਂ ਬਿਲਕੁਲ
ਜਿਵੇਂ ਜਿਵੇਂ ਬੋਲ ਰਹੇ ਆ ਉਵੇਂ ਉਵੇਂ ਨਾਲ ਅਟੈਚ ਕਰਨਾ, ਮਤਲਬ ਜਦੋਂ ਹੀ ਬੁੱਲ ਹਿਲਦੇ ਆ ਉਦੋਂ ਹੀ ਆਪਣਾ ਕੋਈ ਡਾਇਲੋਗ ਜਿਹੜਾ ਫਨੀ ਹੋਵੇ, ਥੋੜ੍ਹਾ ਇਸ ਢੰਗ ਨਾਲ ਬਣੇ ਕਿ ਹਾਂ ਵੀ ਉਹ ਆਡੀਅੰਸ ਨੂੰ ਹਾਸਾ ਆਵੇ। ਸੋ ਇੱਦਾਂ ਦੀਆਂ ਚੀਜ਼ਾਂ ਆਈ ਥਿੰਕ ਕਰਨੀਆਂ ਬਹੁਤ ਡਿਫੀਕਲਟ ਹੈ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਡਬਿੰਗ ਬਹੁਤ ਔਖੀ ਹੈ। ਅੱਜ ਕੱਲ੍ਹ ਡਬਿੰਗ ਦੇ ਕਾਫੀ ਸਾਰੇ ਇੰਸਟਰੂਮੈਂਟਸ ਆ ਗਏ ਆ, ਕੁਛ ਨਵੀਆਂ ਚੀਜ਼ਾਂ ਆ ਗਈਆਂ, ਲੇਕਿਨ ਜਦੋਂ ਜਾਨੀ ਭਾਅ ਜੀ ਹੋਰਾਂ ਨੇ ਸ਼ੁਰੂ ਕੀਤੀ ਸੀ ਨਾ ਉਦੋਂ ਤਾਂ ਇੰਨਾ ਐਡਵਾਂਸਮੈਂਟ ਹੈ ਹੀ ਨਹੀਂ ਸੀ ਕੁਛ, ਠੀਕ ਹੈ। ਉਦੋਂ ਤਾਂ ਨਵੇਂ ਨਵੇਂ ਕੰਪਿਊਟਰ ਚੱਲੇ ਆ, ਨਵਾਂ ਨਵਾਂ ਸੀਡੀਆਂ ਆਉਣੀਆਂ ਸ਼ੁਰੂ ਹੋਈਆਂ ਸੀਗੀਆਂ, ਠੀਕ ਹੈ। ਮਤਲਬ ਇਹ ਨਹੀਂ ਨਵੀਆਂ ਨਵੀਆਂ ਤਾਂ ਨਹੀਂ ਕਹਿ ਸਕਦੇ, ਪਰ ਹਾਂ ਵੀ ਉਦੋਂ ਚੱਲਦਾ ਟਾਈਮ ਉਹ ਸੀਗਾ। ਅਤੇ ਉਹੋ ਜਿਹੇ ਟਾਈਮ ਦੇ ਵਿੱਚ ਇੰਨੀ ਪਰਫੈਕਟ ਡਬਿੰਗ ਕਰਨੀ, ਇਹ ਬਹੁਤ ਹੀ ਟੈਲੈਂਟ ਵਾਲਾ ਕੰਮ ਸੀਗਾ। ਇੱਕ ਪਲੀਜ਼ ਇੱਕ ਕਲੈਪ ਜ਼ਰੂਰ ਹੋ ਜਾਏ ਯਾਰ, ਜਿੱਥੇ ਜਿੱਥੇ ਤੁਸੀਂ ਬੈਠੇ ਹੋ ਫੋਨ ਥੱਲੇ ਤੱਕ ਕਲੈਪ ਪੱਕਾ ਕਰ ਦਿਉ ਜਾਨੀ ਭਾਅ ਜੀ ਦੇ ਨਾਮ 'ਤੇ, ਨਾਲੇ ਇੱਕ ਲਾਈਕ ਜ਼ਰੂਰ ਠੋਕ ਦਿਓ ਉਹਨਾਂ ਦਾ ਚੈਨਲ ਜਾ ਕੇ, ਜ਼ਰੂਰ ਚੈੱਕ ਕਰੋ, ਕਿਉਂਕਿ ਜਾਨੀ ਭਾਅ ਜੀ ਮਤਲਬ ਕਿ ਇੰਨਾ ਕਮਾਲ ਦਾ ਕੰਮ ਕਰ ਚੁੱਕੇ ਨਾ ਆਪਦੀ ਲਾਈਫ ਦੇ ਵਿੱਚ। ਅਤੇ ਉਸ ਤੋਂ ਬਾਅਦ ਹੁਣ ਚੈਨਲ ਦੇ ਜ਼ਰੀਏ ਕਈਆਂ ਨੂੰ ਉਹਨਾਂ ਨੇ ਰੁਜ਼ਗਾਰ ਦਿੱਤਾ, ਇੱਕ ਟੈਲੈਂਟ ਅੱਗੇ ਲੈ ਕੇ ਆ ਰਿਹਾ, ਲੋਕਾਂ ਨੂੰ ਹਸਾ ਰਹੇ ਆ। ਕਿੰਨੇ ਲੋਕ ਸਟ੍ਰੈਸਡ ਹੁੰਦੇ ਆ, ਕਿੰਨਾ ਡਿਫੀਕਲਟ ਟਾਈਮ ਹੁੰਦਾ ਆਪਣਾ ਡੇਲੀ ਲਾਈਫ ਦੇ ਵਿੱਚ, ਸਵੇਰੇ ਤੋਂ ਸ਼ਾਮ ਤੱਕ ਪਤਾ ਨਹੀਂ ਕਿੰਨੀਆਂ ਕੁ ਮੁਸ਼ਕਲਾਂ, ਡਿਪਰੈਸ਼ਨ, ਸਟ੍ਰੈਸ, ਕਿਸੇ ਨੂੰ ਕੋਈ ਦੁੱਖ ਆ, ਕਿਸੇ ਨੂੰ ਕੋਈ ਪ੍ਰੋਬਲਮ ਆ, ਅਤੇ ਉਹਦੇ ਵਿੱਚ ਉਹ ਲੋਕਾਂ ਨੂੰ ਹਸਾਉਂਦੇ ਆ, ਤਾਂ ਮੇਰੇ ਖਿਆਲ ਯਾਰ ਇਹ ਤਾਂ ਬਹੁਤ ਵਧੀਆ ਕੰਮ ਹੈ। ਕੰਮ ਤਾਂ ਛੱਡੋ, ਇਹ ਤਾਂ ਇੱਕ ਪੁੰਨ ਹੈ, ਠੀਕ ਹੈ। ਅਤੇ ਉਹਨਾਂ ਦੇ ਇਸ ਪੁੰਨ ਦੇ ਸ਼ਰੀਕ ਜ਼ਰੂਰ ਬਣਿਆ ਕਰੋ, ਉਹਨਾਂ ਦੀ ਵੀਡੀਓ ਸ਼ੇਅਰ ਕਰਿਆ ਕਰੋ, ਅਤੇ ਚੈਨਲ ਸਬਸਕ੍ਰਾਈਬ ਜਾ ਕੇ ਜ਼ਰੂਰ ਕਰਿਓ ਯਾਰ। ਅਤੇ ਮਜ਼ਾ ਆ ਗਿਆ ਇਹ ਵੀਡੀਓ ਦੇਖ ਕੇ। ਬਾਕੀ ਜਾਣ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਪੰਜਾਬੀ ਰੀਅਲ ਟੀ ਵੀ, ਠੀਕ ਹੈ। ਇੱਥੇ ਵੀਡੀਓਜ਼ ਦੇਖੋਗੇ ਬਹੁਤ ਸਾਰੀਆਂ, 2700 ਦੇ ਕਰੀਬ ਵੀਡੀਓਜ਼ ਆ, ਸ਼ੋਰਟਸ ਆ, ਠੀਕ ਹੈ। ਸ਼ੋਰਟਸ ਦੇ ਨਾਲ ਲਾਈਵ ਵੀ ਹੈ, ਲਾਈਵ ਵੀ ਆਪਾਂ ਹੋਇਆ ਕਰਾਂਗੇ ਹਫ਼ਤੇ ਦੇ ਵਿੱਚ ਇੱਕ ਵਾਰ, ਕਮਿਊਨਿਟੀ ਪੋਸਟ 'ਤੇ ਦੱਸ ਕੇ ਲਾਈਵ ਹੋਇਆ ਕਰਾਂਗੇ, ਠੀਕ ਹੈ। ਸੋ ਜਿਹੜੇ ਆ ਬਾਕੀ ਚੈਨਲ ਹੈ ਇਹ ਵੀ ਚੈੱਕ ਕਰ ਲਓ ਆਪਣੇ, ਪੰਜਾਬੀ ਟੀ ਵੀ ਐਕਸਟਰਾ 2.0 ਸ਼ੋਰਟਸ, ਠੀਕ ਹੈ। ਦਿਲਪ੍ਰੀਤ ਕੌਰ ਮੇਰੀ ਵਾਈਫ, ਉਹਦਾ ਵੀ ਚੈਨਲ ਜ਼ਰੂਰ ਚੈੱਕ ਕਰ ਲਿਓ, ਐਂਡ ਜੁਆਇਨ ਵੀ ਕਰ ਸਕਦੇ ਹੋ ਇੰਸਟਾ ਅਤੇ ਫੇਸਬੁੱਕ, ਸਾਰੇ ਕਿਤੇ ਚੱਕ ਕੇ ਮੈਂ ਕਹਿੰਦਾ ਗਾਹ ਪਾ ਦਿਓ। ਬਾਕੀ ਮਿਲਦੇ ਤੁਹਾਨੂੰ ਕਿਸੇ ਹੋਰ ਵੀਡੀਓ, ਤਦ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।